ਆ ਕਬੂਤਰ ਨੇ ਬਾਜੀਆਂ ਨੇ ਮੇੜੀਆਂ ਹੋਣੀਆਂ ਮੁੱਲ ਵਾਲਿਆਂ ਦਾ ਗਾ ਬਾਈ ਰਾਜਨਾਇਆਂ ਦਾ ਇਹਨੇ ਬਾਜੀਆਂ ਨੇ ਮੇੜੀਆਂ ਹੋਈਆਂ ਘਰੇ ਇਹ ਗੰਡੂਆਂ ਵਗ ਗਿਆ ਸੀ ਜਿੱਦਣ ਮੈਂ ਟਾਂਡੀਆਂ ਬਾਜੀਆਂ ਜਿੱਤੀ ਆ ਇੰਦਰ ਆਪਾਂ ਕਬੂਤਰੀ ਲਿਆ ਕੇ ਛੱਡੀ ਸੀ ਬਾਈ ਸੋਨੀ ਨਮੋਲ ਤੋਂ ਇੱਕ ਆਪਣੇ ਘਰੋਂ ਸੀ ਗਲਿਆ ਬਾਜੀਆਂ ਨੇ ਮੇੜਤੀਆਂ ਉਹ ਵੀ 7 ਵਜੇ ਬੈਠੀ 7:30 ਵਜੇ ਡਿੱਗਿਆ ਸ਼ੇਰ ਖਾਂ ਤੋਂ ਮੁੰਡਾ ਹੈਗਾ ਆਪਣਾ ਮਿੱਤਰ ਉਹ ਲੈ ਗਿਆ ਸੀ ਚੱਕ ਕੇ ਉਹਨੇ ਵਿਚਾਰੇ ਨੇ ਮੋੜਤਾ ਸੀ ਇੱਕ ਕਬੂਤਰੀ ਆਪਣੀ ਇਹਦੀ ਨਾਲ ਉੜਦੀ ਸੀ 7:30 ਵਜੇ ਸੋਢੀ ਨੇ ਐ ਬੱਠਲ ਸਿੱਟ ਕੇ ਭੱਜ ਲਿਆ ਸੋਢੀ ਦੇ ਲਾ ਮਿਸਤਰੀ ਲੱਗਿਆ ਹੋਇਆ ਸੀ ਲੋ ਪੈਂਦੀ ਸੀ 7:30 ਵਜੇ ਸੋਢੀ ਨੇ ਫੜ ਲਈ ਉਹ ਦੁਬਾਰਾ ਮੋਨੀ ਨੇ ਮਤਲਬ ਵੀ ਇਹੋ ਜਿਹੇ ਰਾਗ ਕਬੂਤਰ ਲੋ ਨੂੰ ਇੰਨੇ ਚੰਗੇ ਆ ਜਿੰਨੇ ਵੀ ਕਹਦੇ ਧੰਨਵਾਦ ਮਿੱਤਰੋ।